मान करना चाहिए या मैं कहना होना भी साइड पर बह सीख ला ना भी चलो लोड पै जी कि तेन कोई होर काम करना आता जा नहीं ये कर दंद कड़ो पता नहीं क्या हो गया मुंडे हूँ क्या हो गया जब मैं कहना इन खिलाए दे सारे पैप जी रख ला गला सत श्रीकाल जी सारे स्वागत है जी अज की वीडियो चाहिए अज आप जेका करे उन्होंने चलें लेजर कर देखते हैं जी हम भी घाटा पैंता या वाधा किए फिर थानू भी दसागे तुम्हें भी जितना कोई ठेका करना हो करूँगा फिर उस हिसाब ना तुम दस देंगे भी एक ना सोच के एक ना कर लिया करो क्योंकि हम लग्या मैं भी पहली बारी वो करना हम जा रहे हैं टैंकी फुल करा ली अपने हम चलते जी उ इधर भाई छिट्टी तैयार होंगे जोड़ा साढ़े एरिए कूलर लगता ना हाँ पहला ये कलम लगती है छोटी कलम है जी वड वड कटाणियों ना लानी पैंती है अख वाली जो आप गन्ने आप छोटे बीजते हैं तो भाई ये नर्सरी तैयार होंगी है उसे ये छिट्टियाँ हो जाए फिर उड़े पट के बेचते हैं सेल करते हैं इन बहुत वरायटियाँ भाई नंबर सहार है 10 नंबर हो गई 8 नंबर 7 नंबर एक ना छिट्टी होंगी है ये भी खाते अपना होगा कह लो भी अपना नसला तो बिल्कुल वाले ज़्यादा ही कामयाब है साढ़े इधर कहने भी छेती तैयार हो जाती है बाकी जी मिलती है वो ला दें लोग अपने भी गांव लाना भाई डेढ़ किला होर अपने भी लावे भाई डेढ़ किला होर गन्ना भी लाना फिर अपने लावे पिंड वाली मोटर से क्योंकि इस बारी कणक बाई अपनी मरली 6 क्वांटल का ही झाड़ आया 3 किले 6 का साफ आया 3 किले 6 क्वांटल निकली भाई किले चो ता करके हूँ भाई अपने गन्ना ला देना तो गन्ना ला के बिच बूटे ला देना गन्ना भाई मैं पहली बारी भी समझो हजे बीज तैयार कर पहली बारी लाना था मैं चलो तो पहली बारी जाना मैं बाकी भाई जेडे मेरे बीज करते कमेंट वीडियो की आवाज़ नहीं आती भाई आवाज़ मेरे फोन च प्रॉब्लम है जो मैं दूर करके एक वीडियो बना तो आवाज़ बहुत घट फटता नेड़े रखना पैंता तो भी थोड़ी घट्टे आई नहीं भाई थोड़े टाइम तक अपने फोन चेंज कर देना बाकी भाई जेडे एक होर वीर अपना कमेंट आया था भी अपने को जमीन किन्नी है मेरे अपनी घर की जी अपने को दस किले है घर से वह करते हैं ठेके टुके पता नहीं लगते क्योंकि लेजर करा करके फिर टाइम नहीं लगता रात भी 2 बज गए तो एक होर वीडियो करके हम भाई 3:30 बजे सुता अपना वीडियो एडिट करनी होंगी अपलोड भी करनी है सवेरे उठ के हम 6 बजे तक लग्या मैं अपलोड करके हाँ भाई हम काम में चले करना भी 8-7 बजे का टाइम दिता हो गया लेट हो गया फिर भी चलो कोई नहीं उधर उधर हो जाता घाटा 2 घंटे बाकी बिल्ले ना ही अच्छ आवे उ करावे थोड़ी गलबात माजरी वाला काम इधर भी फट दिया साढ़े वाल देख लो पही से चलाया वा पानी वो खेतों चो आता वो मोटर चो आता पर खाल चे भी शुरू करता इधर क्या भाई एक ना रास्ता जाता उस भी पानी चलता पूरा मोटरसाइकिल वाला बंदा तो हूँ नहीं लंघ सकता क्यों है उसे पाना बहुत है ए चिकनी मिट्टी है जो गिर जाऊंगा बंदा यह पता नहीं क्या हिसाब किताब कर भाई तक 6 किले 5.5-6 किले आई पौने बन जा भाई इन्ने का किले तो आ 2 किले का मोटर तक एक टक बना अपने उदो ग एक टक ग बना पर मोटर से पाली साइड खेत आ जोड़ा वह चक के इधर सीटना हम दिखावे भाई दसागे सारी नॉलेज दूंगे अज भी ठेका केड़ा क्या सोच के किमें करना अपने तो पहली बारी तजर्बा भाई मेरा भी आप भी जरूर शेयर करा इधर है भी इन्हों के बूटे हैं आप कूलर देखो जी कह तैयार होया
ਹਾਂਜੀ ਅਤੇ ਪਰਲੀ ਸਾਈਡ ਆ ਜਾਂਦਾ ਆਪਣੇ ਉਹ ਪਰਾਂ ਪਿੰਡ ਰਹਿੰਦੇ ਉਹ ਪਰਾਂ ਨਦੀ ਆ ਜਿੱਥੇ ਜੰਗਲ ਜਿਹਾ ਦੇਖਦਾ ਉਹ ਨਦੀ ਆ ਨਦੀ ਤੇ ਪਰਲੀ ਸਾਈਡ ਆ ਜਾਂਦਾ ਅਤੇ ਇੱਧਰ ਗੁਰਦੁਆਰਾ ਹੈ ਅਤੇ ਆਹ ਚੰਪਾਰ ਨੂੰ ਰੋਡ ਚਲੇ ਗਿਆ ਬਾਕੀ ਚੱਲਦੇ ਦੇਖਦੇ ਹਾਂ ਜੀ ਹੁਣ ਪਰ ਉਹ ਬਹੁਤ ਜ਼ਿਆਦਾ ਲੱਗੇ ਵੇ ਗੰਨਾ ਸੀੜਨ ਰੱਬ ਦਾ ਨਾਮ ਲੱਗੇ ਕੰਮ ਸ਼ੁਰੂ ਕਰਨ ਘਰ ਦੀ ਹੈ ਜੀਰੋ ਲਓ ਜੀ ਆਪਾਂ ਇਹ ਕਹਿੰਦਾ ਦੋ ਚੀਜ਼ਾਂ ਟੱਕ ਬਣਾਉਣ ਅਤੇ ਆਹ ਪਾਸਾ ਖਾਸਾ ਉੱਚਾ ਤਾ ਇਹ ਲੱਗ ਕਿੱਦਾਂ ਉੱਚਾ ਤਾ ਅਤੇ ਅੰਕਲ ਨੇ ਕਹਿੰਦੇ ਦੋਹਾਂ ਦਾ ਵੀ ਇੱਕੇ ਬਣਾਉਣਾ ਤਾਂ ਫਿਰ ਆਉਣਾ ਪਈਆ ਇੰਨੀ ਮਿੱਟੀ ਆ ਸਾਰੀ ਜਾ ਰਹੀ ਹੈ ਉੱਧਰ ਨੂੰ ਉੱਧਰ ਲਿਜਾ ਰਹੇ ਹਾਂ ਚਵੱਚੀਆਂ ਵੀ ਬਣਾ ਲਈਆਂ ਸੀਗੀਆਂ ਚਵੱਚੀਆਂ ਅੰਦਰ ਅੱਧੇ ਕੀਤੇ ਪਰ ਰੱਖੀਆਂ ਹੁੰਦੀਆਂ ਔਰ ਇਹਦੇ ਬਾਈ ਜਿਹੜਾ ਮੀਂਹ ਮੂੰਹ ਜ਼ਿਆਦਾ ਪੈ ਜਾਂਦਾ ਬਰਸਾਤ ਤਾਂ ਪਾਣੀ ਰੰਗ ਦਾ ਖੇਤਾਂ ਜਦੋਂ ਉੱਧਰ ਤੇ ਆਉਂਦਾ ਮੈਂ ਕਿਹਾ ਤਾਂ ਵੀ ਉਹ ਖੇਤ ਉੱਪਰ ਤਾਂ ਉੱਚਾ ਰੱਖੋ ਅਤੇ ਉਹ ਸਹੀ ਆ ਉਹਨੂੰ ਉੱਚਾ ਰਹਿਣ ਦਾ ਵੀ ਆਹ ਚੀਜ਼ਾਂ ਨਹੀਂ ਮਾਰ ਰਹਿਣ ਦੋ ਸਾਡੇ ਚਵੱਚੀਆਂ ਦਾ ਹੈਗਾ ਹੁਣ ਕਿਹੜੇ ਖਾਲਾ ਪਾਉਣੀਆਂ ਅੰਕਲ ਕਹਿੰਦਾ ਨਹੀਂ ਮੈਂ ਕਿਹਾ ਜੇ ਪਾਣੀ ਆ ਜੇ ਕਰੇਗਾ ਵੀ ਦੋਹੀ ਚੀਜ਼ਾਂ ਜੇ ਘੁੰਮੇ ਕਰਨਾ ਨਹੀਂ ਤਾਂ ਇੱਕ 'ਚ ਪੈ ਕੇ ਸਰਜੇ ਕਰੂੰਗਾ ਚੱਲ ਇੱਕ 'ਚ ਮਰਜੀ ਹੋਊਗੀ ਜੋ ਕਣਕ ਹੋਏ ਧਾਨ ਹੋਏ ਕੁਝ ਵੀ ਆ ਅਤੇ ਪਾਣੀ ਇੱਧਰ ਲੰਘ ਜੇ ਕਰੂੰਗਾ ਹੁਣ ਦੋਵਾਂ 'ਚ ਘੁੰਮਣਾ ਕਹਿੰਦਾ ਦੋਵੇਂ ਇੱਕ ਬਣਾਉਣਾ ਮੈਂ ਚਲੋ ਵੱਟ ਤਾਂ ਫਿਰ ਵੀ ਪਾਣੀ ਆਉਣਾ ਇਹਨਾਂ ਨੇ ਬਾਕੀ ਜਿੱਦਾਂ ਕਰਨਾ ਜਾਂ ਤਾਂ ਆਪਾਂ ਇੱਦਾਂ ਕਰ ਦੇਣਾ ਆਪਾਂ ਨੂੰ ਚੱਕਰ ਨੂੰ ਚਲੋ ਬਾਕੀ ਤਾਂ ਆਪਣਾ ਠੀਕ ਹੀ ਆ ਦੱਸਾਂਗੇ ਬਾਕੀ ਬਾਈ ਦੇਖੇ ਜਾਓ ਕਿਵੇਂ ਆ ਕੀ ਗੁੱਸਾ ਇਹਦਾ ਆਪਣਾ ਦੋ ਚੀਜ਼ਾਂ ਦਾ ਬਣਾਉਣ ਲੱਗੇ ਉਹ ਮੋਟਰ 'ਤੇ ਲੈ ਕੇ ਉੱਧਰ ਆਪਾਂ ਜੜ੍ਹਾਂ ਬਹੁਤ ਨੇ ਜੜ੍ਹਾਂ ਵਿੱਚੋਂ ਨਿਕਲਦੇ ਬੂਟੇ ਹਨ ਨਾਲ ਦੇ ਨਾਲ ਜੁਗਣ ਲੱਗੇ ਪਏ ਇੱਕ ਜੜੇ ਜੜ ਚਮਕ ਰਹੀ ਆ ਬਾਕੀ ਕਰਦੇ ਆ ਜੀ ਮਿਲ ਲਓ ਬਿੱਲੇ ਨੂੰ ਹੋਰ ਬਿੱਲੇ ਆ ਗਿਆ ਕੱਲ ਤੂੰ ਗਿਆ ਕਿੱਥੇ ਦਾ ਮੁੰਡਾ ਸਟਰਿੰਗ ਲੈ ਕੇ ਆਇਆ ਕਹਿੰਦਾ ਐਨਰਜੀ ਦੇ ਹੋਰ ਫਿਰ ਕਿਵੇਂ ਚੱਲਦੇ ਕੰਮ ਕਾਰ ਪੈ ਕੇ ਚੱਲਦੇ ਉੱਪਰ ਤੇ ਉਹ ਵੀ ਮਿੱਟੀ ਚੱਕ ਲਾ ਹੁਣ ਉਹ ਵੀ ਵਿਛਾ ਰਹੇ ਆ ਬਈ ਤੇ ਉਹ ਉੱਪਰ ਲੱਗ ਰਿਹਾ ਇਹਨਾਂ ਹੈ ਸਾਰੇ ਇੱਕ ਕਰਨੇ ਇੱਕ ਬਰਾਬਰ ਕੇ ਅਲੱਗ ਅਲੱਗ ਮੈਂ ਤਾਂ ਦੱਸਦਾ ਮੈਂ ਪਤਾ ਕਿਆ ਸਲਾਹ ਦਿੱਤੀ ਸੀ ਇਹਨਾਂ ਨੂੰ ਬੈਠ ਤੋਂ ਹੁਣ ਤੂੰ ਦੱਸੀ ਬਈ ਗਲਤ ਦਿੱਤੀ ਕਿ ਅਗਲੇ ਨੂੰ ਚੰਗੀ ਦਿੱਤੀ ਆ ਉਹਦੇ ਬਹਿ ਜਾ ਦੇਖ ਇਹਨਾਂ ਨੇ ਨਾ ਬਣਾਈਆਂ ਵੀ ਅੱਧੇ ਅੱਧੇ ਕੀਲੇ ਪਰ ਡਿੱਗੀਆਂ ਨਵੀਆਂ ਲਵਾਈਆਂ ਹੋਣੀ ਠੀਕ ਆ ਪਾਈਪਲਾਈਨ ਵਾਲੀਆਂ ਉੱਪਰ ਤੇ ਆਉਂਦਾ ਨਾ ਜਦੋਂ ਬਰਸਾਤਾਂ ਸ਼ੁਰੂ ਹੁੰਦੀਆਂ ਸਾਰਾ ਪਾਣੀ ਆ ਇਹਦਾ ਖੇਤਾਂ 'ਚੋਂ ਲੰਘਦਾ ਠੀਕ ਆ ਇਹ ਜਿਹੜੇ ਆਪਣਾ ਉੱਪਰਲਾ ਕੀਲਾ ਆਹ ਦੋ ਬਣਾਉਣ ਲੱਗਿਆ ਮੈਂ ਉੱਪਰਲਾ ਕੀਲਾ ਉੱਚਾ ਹੈ ਹੇਠਲਾ ਕੀਲਾ ਨੀਵਾਂ ਤਾ ਆਹ ਜਿਹੜਾ ਜਿਹ 'ਚ ਲੱਗਿਆ ਹੋਇਆ ਠੀਕ ਆ ਦੋਵਾਂ 'ਚ ਹੁਣ ਉਹਨਾਂ ਇਹ ਕਹਿੰਦੇ ਵੀ ਦੋਹੇ ਇੱਕ ਬਣਾ ਦੇ ਮੈਂ ਇਹਨਾਂ ਨੂੰ ਕਿਹਾ ਮੈਂ ਕਿਹਾ ਜੀ ਮੈਂ ਤਾਂ ਬਣਾ ਦਿੰਦਾ ਮੈਨੂੰ ਤਾਂ ਕੋਈ ਚੱਕਰ ਨਹੀਂ ਵੀ ਪਰ ਜਦ ਬਰਸਾਤ ਦਾ ਪਾਣੀ ਆਏਗਾ ਨਾ ਤੁਹਾਡੇ ਦੋਹੇ ਕੀਲਿਆਂ 'ਚ ਖੜੇ ਕਰਨਾ ਆ ਕੇ ਵੀ ਨਹੀਂ ਤੁਹਾਡਾ ਉਰਲੇ ਕੀਲੇ 'ਚ ਖੜਨਾ ਉੱਪਰਲਾ ਸਾਰਿਆਂ ਦਾ ਪਾਣੀ ਥੱਲੇ ਆ ਜੇ ਕਰਨਾ ਠੀਕ ਨਹੀਂ ਕੱਲ੍ਹ ਨੂੰ ਜੇ ਪਾਣੀ ਖੜਦਾ ਵੀ ਆ ਥੱਲੇ ਲਿਆ ਕੇ ਇੱਕ ਕੀਲਾ ਹੀ ਮਰੂੰਗਾ ਇਹ ਕਹਿੰਦੇ ਨਹੀਂ ਵੀ ਐਂ ਕਰਨਾ ਮੈਂ ਕਿਹਾ ਚਲੋ ਮੈਨੂੰ ਤਾਂ ਕੋਈ ਚੱਕਰ ਨਹੀਂ ਅੱਜ ਤਾਂ ਲੱਗੇ ਹੋਏ ਹਾਂ ਨਾ ਆਪਾਂ ਅਗਲੇ ਨੂੰ ਚੰਗੀ ਸਲਾਹ ਦੇ ਦਿੱਤੀ ਆ ਬਾਕੀ ਅਗਲੇ ਦੀ ਮਰਜ਼ੀ ਆ ਅਤੇ ਮੈਂ ਤਾਂ ਬਾਈ ਐਂ ਕਿਹਾ ਤਾ ਮੈਂ ਬਾਈ ਕੀਲੇ ਦਾ ਬਣਾ ਲਓ ਚਲੋ ਉੱਪਰਲਾ 'ਚ ਉਹ ਇਕੱਠਾ ਹੀ ਬਣਾ ਲੈਂਦੇ ਵਿਹਲੇ ਆਹ ਕੀਲਾ ਨੀਵਾਂ ਰੱਖਣਾ ਚਾਹੀਦਾ ਇਹਨਾਂ ਨੂੰ ਹੁਣ ਸਾਰੇ ਮਰੂੰਗੇ ਚੱਲ ਕੋਈ ਨਹੀਂ ਆਪਾਂ ਤਾਂ ਕੋਈ ਚੱਕਰ ਨਹੀਂ ਆਪਾਂ ਤਾਂ ਫੇਰ ਦੇਣਾ ਹੁਣ ਖਿੱਚ ਦੇਣਾ ਕੰਮ ਮੈਨੂੰ ਤਾਂ ਕੋਈ ਨਹੀਂ ਆਪਾਂ ਨੇ ਸਲਾਹ ਦੇਣੀ ਤੀ ਬਾਈ ਦੇ ਦਿੱਤੀ ਬਾਕੀ ਅਗਲੇ ਦੀ ਮਰਜ਼ੀ ਆ ਅਤੇ ਫਿਰ ਵੀ ਵੱਟ ਯਾਰ ਫਿਰ ਵੀ ਪਾਉਣੀ ਮੈਂ ਕਿਹਾ ਤੁਸੀਂ ਕਿਹੜੇ ਦੋ ਕਿੱਲਿਆਂ ਨੂੰ ਪਾਣੀ ਛੱਡਣ ਲੱਗੇ ਆ ਵੱਟ ਤਾਂ ਫੇਰ ਪਾਉਣੀ ਪੈਣੀ ਅੱਧੇ ਅੱਧੇ ਕਿੱਲੇ ਆਪਾਂ ਡਿੱਗੇ ਲੈ ਜਾਵਾਂ ਮੈਂ ਕਿਹਾ ਜੇ ਖਾਲ ਹੋਵੇ ਫੇਰ ਹੁੰਦਾ ਵੀ ਭਾਈ ਹਾਂ ਸਾਰਾ ਦੋਹਾਂ ਦਾ ਇੱਕ ਬਣਾ ਲਾ ਵੀ ਮੋਟਰ ਕੋਲ 'ਤੇ ਹੀ ਪਾਣੀ ਪੈ ਜਾਣਾ ਦੋਹਾਂ 'ਚ ਭਰ ਜੇ ਕਰਨਾ ਠੀਕ ਨਹੀਂ ਹੁਣ ਡਿੱਗੀਆਂ ਵੀ ਲਵਾਈਆਂ ਚੱਲ ਬਾਕੀ ਤਾਂ ਅਗਲੇ ਦੀ ਮਰਜ਼ੀ ਆ ਹੁਣ ਕਰਤਾ ਆਪਾਂ ਨੇ ਕੰਮ
ਬਾ ਫਿਰ ਉਹ ਰਹਿ ਗਿਆ ਉੱਪਰ ਲਾਉਣ ਵੇਲੇ ਕਿੱਥੇ ਉੱਪਰ ਗਿਆ ਵਾ ਚੱਲ ਕੋਈ ਨਹੀਂ ਜਾਇਆ ਹੋਣਗੇ ਅਤੇ ਬਾਕੀ ਬਾਈ ਵੀਡੀਓ ਚੱਜ ਨਾਲ ਸਾਡੇ 'ਤੇ ਬਣਦੀਆਂ ਨਹੀਂ ਹਜੇ ਥੋੜ੍ਹੇ ਜਿਹੇ ਅਲਜੇ ਫਿਰਦੇ ਹਨ ਹਜੇ ਨੀਂਦਾਂ ਨਹੀਂ ਪੂਰੀਆਂ ਹੁੰਦੀਆਂ ਰਾਤ 3:30 ਵਜੇ ਵੀਡੀਓ ਐਡਿਟ ਕਰੀ 3:30 ਵਜੇ ਸੁੱਤਾ ਮੈਂ ਐਡਿਟ ਕਰਕੇ ਕੰਮ ਵੀ ਆ ਬਾਕੀ ਨਵੇਟੇ ਬੈਠੇ ਪਨੀਰ ਛੋਟੀ ਆ ਨਹੀਂ ਤਾਂ ਉਹ ਵੀ ਤੈਨੂੰ ਪਤਾ ਖਿੱਚ ਦੇਣਾ ਤਾਂ ਆਪਾਂ ਨੇ ਕੰਮ ਟਰੈਕਟਰ ਦੇਖ ਲਓ ਬਾਈ ਆਪਾਂ ਨੇ ਕੱਦੂ ਕਰਿਆ ਪਾ ਲੱਗਦਾ ਇਹਦੇ ਨਾਲ ਚੱਲ ਉਹ ਹੁਣ ਇੱਧਰ ਨਹੀਂ ਬੜੀ ਜ਼ਿਆਦਾ ਹੋ ਗਿਆ ਬਾ ਇਹਦੇ ਬਾਅਦ ਮੇਰੇ ਹਿਸਾਬ ਨਾਲ ਕੋਈ ਹੋਣਾ ਹੈਗੇ ਕੰਮ ਹੈਗੇ ਆ ਆਪਣੇ ਕੋਲ ਤੇਰੇ ਪਿੰਡ ਇੱਕ ਫੋਨ ਆਇਆ ਤਾਂ ਮੈਨੂੰ 2 ਦਿਨ ਹੋ ਗਏ ਉਹਨੂੰ ਫੋਨ ਕਰਦੇ ਨਾ ਪਤਾ ਨਹੀਂ ਕੌਣ ਉਹਨੇ ਉਹਦਾ ਕਾਲੂ ਨੇ ਨੰਬਰ ਲਿੱਤਾ ਮੌਜਰੀ ਪਰ ਨਹੀਂ ਮਾਰ ਕੇ ਆਏ ਤੇ ਕਹਾਂ ਬਾਈ ਪਿਛਲੇ ਸਾਲ ਕਿਸੇ ਤੋਂ ਕਰਾਇਆ ਤਾਂ ਲੋਟ ਨਹੀਂ ਆਇਆ ਕਹਿੰਦਾ ਹਾਂ ਨਹੀਂ ਮੇਰੇ ਪਿੰਡ ਦਾ ਨਹੀਂ ਹੈਗਾ ਤੇਰੇ ਪਿੰਡ ਦੇ ਨੇ ਫੋਨ ਕਰਿਆ ਮੈਨੂੰ ਉੱਧਰ ਕਹਿੰਦਾ ਟੋਬੇ ਤੇ ਉਹ ਪਰਲੀ ਸੜਨ ਘਰ ਜਿੱਥੇ ਉਹ ਕਹਿੰਦਾ ਘਰ ਆ ਪਾਲੇ ਇਹਨਾਂ ਦੇ ਹਾਂ ਖੇਤਾਂ 'ਚ ਉੱਧਰ ਇੱਧਰ ਟੋਬੇ ਸਾਹਮਣੇ ਇੱਧਰ ਕਹਿੰਦਾ ਕੋਈ ਚੱਲ ਆਪਾਂ ਨੂੰ ਕਿਹਾ ਸਵੇਰੇ ਦੇਖਦੇ ਹਾਂ ਸਵੇਰੇ ਉਹਦਾ ਵੀ ਕੰਮ ਕੱਢਣਾ ਅਤੇ ਪਿੰਡ ਵੀ ਆ 2 ਕਿੱਲੇ ਇੱਕ ਦੇ ਹੋਰ ਦੇ ਉਹ ਵੀ ਦੇਖਦੇ ਹਾਂ ਉਹ ਕਿੱਥੇ ਭਰਾਵਾ ਬੁਰੇ ਹਾਲ ਹੋਏ ਪਏ ਸਮਾਂ ਕਿ ਜਿਹੜੀ ਆ 7 ਵਜੇ 'ਤੇ ਅਜੇ ਯਾਰ ਪਾਣੀ ਭਰਨ ਲੱਗ ਗਿਆ ਨਾ ਦਿਖਾ ਕੇ ਹੁਣ ਪਾ ਕੇ ਹੀ ਪੈਣ ਲੱਗ ਗਈ ਇਹਦੇ ਸੋਚ ਗਿਆ ਸਾਰੀ ਸੋਚ ਆ ਗਈ ਵੱਧ ਗਿਆ ਕੰਮ ਮੈਂ ਕੰਮ ਘਟਾਉਣ ਨੂੰ ਫਰੀ ਜਾਂਦਾ ਚੱਲ ਉਹ ਪੀ ਲੈਂਦੇ ਕਹਿੰਦਾ ਮੈਂ ਗੇੜਾ ਲਾ ਕੇ ਆਉਣਾ ਹਾਂ ਮੈਂ ਚਲਾਉਣਾ ਮੈਂ ਕਿਹਾ ਮੈਂ ਭਾਈ ਮੈਨੂੰ ਪੱਧਰਾ ਕਰ ਦਿੰਦੇ ਫਿਰ ਜੀਰੋ ਤੂੰ ਕਰ ਲੈ ਨਾਲ ਦੇਖਿਆ ਨਾ ਉੱਥੇ ਜਾ ਕੇ ਬੰਦਾ ਕਰ ਲੈਣਾ ਟਰੈਕਟਰ ਇਹਨੂੰ ਪਤਾ ਹੈ ਨਹੀਂ ਇੰਨਾ ਹਿਸਾਬ ਕਿਤਾਬ ਦਾ ਮੈਨੂੰ ਤਾਂ ਲੱਗਦੀ ਆਉਣ ਵੀ ਨਹੀਂ ਕਰਨਾ ਇਹਨੇ ਅਸੀਂ ਬੰਦ ਜੇ ਲੈ ਜਾਣਾ ਹਟ ਜਾਣੀ ਜਾਂ ਮੈਂ ਇਹਨੂੰ ਕਹਿੰਦਾ ਹੁੰਦਾ ਵੀ ਭਾਈ ਤੈਨੂੰ ਸਿਖਾ ਦਿੰਦਾ ਵੀ ਤੂੰ ਚੱਲ ਮਾੜਾ ਮੋਟਾ ਸਾਰਾ ਹੋ ਜਾਂਦਾ ਬੰਦੇ ਨੂੰ ਜਾਂ ਚੱਲ ਸਿੱਖਦਾ ਨਹੀਂ ਫਿਰ ਕਹਿੰਦਾ ਧੁੱਪ ਲੱਗਦੀ ਆ ਅੱਜ ਚੌ ਚੜ੍ਹ ਗਿਆ ਚੱਲ ਲਾਉਣ ਦੋ ਬੰਟੀ ਦਾ ਅਜੇ ਚਲਾ ਚਲੂ ਵੀ ਲੈਂਦਾ ਇਹਨੂੰ ਥੋੜ੍ਹਾ ਜਿਹਾ ਘੱਟੇ ਆਉਂਦਾ ਸਿੱਧਾ ਹੀ ਖੜਾ ਕੇ ਤੀਆ ਗੇਅਰ ਪਾ ਕੇ ਦੌੜਿਆ ਦੇਖ ਲਓ ਡਰਾਈਵਰੀ ਮੁੰਡੇ ਦੀ ਬਾਕੀ ਬਾਈ ਵੀਡੀਓ ਆਪਾਂ ਯਾਰ ਵਧੀਆ ਵਧੀਆ ਲੈ ਕੇ ਆਉਂਗੇ ਥੋੜ੍ਹੀਆਂ ਜਿਹਾ ਹੁਣ ਇੱਕ ਨੀਂਦ ਆਈ ਵੀ ਹੁੰਦੀ ਆ ਰਾਤ ਨੂੰ ਐਡਿਟ ਵੀ ਚੱਜ ਨਾਲ ਹੁੰਦੀਆਂ ਅਤੇ ਉਹ ਦੇਖ ਲਓ ਖਾਲੀ ਮੋੜ ਲਿਆ ਅਤੇ ਉਹਦੇ ਕਰਕੇ ਬਾਈ ਹੁਣ ਥੋੜ੍ਹੀ ਜਿਹੀ ਵੀਡੀਓ ਇਹੋ ਜਿਹੀ ਵੀ ਸਹੀ ਸਹੀ ਜਿਹੀ ਆਉਣੀ ਆ ਜੋ ਰੂਟੀਨ ਚੱਲਦਾ ਉਹ ਵੀਡੀਓ ਬਣਾ ਕੇ ਮੈਂ ਸਿੱਧੀ ਐਡਿਟ ਕਰਕੇ ਪਾ ਦਿੰਦਾ ਕਿਉਂਕਿ ਉਹਦੇ ਪਰ ਟਾਈਮ ਨਹੀਂ ਲਾਉਂਦਾ ਹਜੇ ਬਹੁਤਾ ਮੈਂ ਖੜਾ ਲਿਆ ਰਹਿ ਗਿਆ ਖੜਾ ਲਿਆ ਹੁਣ ਨਹੀਂ ਆਉਂਦਾ ਪੁੱਤ ਤੇ ਲੋ ਬਹੁਤ ਚੱਲਣ ਲੱਗ ਗਈ ਬਾਈ ਨਾ ਮੀਂਹ ਪੈ ਲਿਆ ਤਾਂ ਹੁਣ ਕਰਾ ਉੱਪਰ ਚੱਕ ਲਿਆ ਪੂਰਾ ਉਹ ਥੱਲੇ ਚੜ੍ਹਤਾ ਫਿਰ ਖੜਾ ਲਿਆ ਦੇਖ ਲਓ ਮੁੰਡੇ ਦੇ ਕੰਮ ਸਾਰਾ ਉੱਪਰ ਚੱਕ ਦਿੰਦਾ ਤਾਂ ਫਿਰ ਕਢਾਈ ਲਿਆ ਕਸਾ ਲਿਆ ਟਰੈਕਟਰ ਉੱਤੇ ਹੁਣ ਬੈਕ ਕਰਨ ਲੱਗ ਗਿਆ ਬੈਕ ਨੂੰ ਨਿਕਲ ਜੇ ਦੇਖੋ ਤਾਂ ਕਿਆ ਕੰਮ ਕਰ ਲਓ ਨਾਲੇ ਮੈਂ ਕਿਹਾ ਵੀ ਉੱਥੇ ਮਿੱਟੀ ਜ਼ਿਆਦਾ ਆਉਂਦੀ ਆ ਵੀ ਭਾਈ ਮੈਂ ਉਹ ਕਰ ਦਿੰਦਾ ਪੈਰ ਵਾਲੀ ਰੇਤ ਨਾਲ ਦੇਖ ਲਓ ਉਹ ਕਰਦਾ ਮੁੰਡਾ ਉਹ ਕਰਾ ਉੱਪਰ ਚੱਕ ਲਿਆ ਖਾਲੀ ਆ ਗਿਆ ਜੇ ਮੈਂ ਗਿਆ ਤਾਂ ਉੱਕਣਾ ਹੀ ਆਉਂਦਾ ਖਾਲੀ ਹੁਣ ਮੈਂ ਜਾਣ ਕੇ ਥੱਲੇ ਨੂੰ ਕਰਕੇ ਭਰ ਲਿਆ ਫਿਰ ਖਾਲੀ ਆ ਜਾ ਆਉਂਦਾ ਖਾਲੀ ਦੇਖ ਲਓ
ਆਏ ਸਾਡਾ ਚੋਟੀ ਦਾ ਡਰਾਈਵਰ ਹੈ ਜਾਂ ਪਰ ਮਾਣ ਕਰਨਾ ਚਾਹੀਦਾ ਜਾਂ ਮੈਂ ਇਹਨੂੰ ਕਹਿਣਾ ਹੁੰਦਾ ਵੀ ਸਾਈਡ 'ਤੇ ਬਹਿ ਜਾ ਵੀ ਸਿੱਖ ਲਾ ਨਾ ਵੀ ਚਲੋ ਲੋੜ ਪੈ ਜਾਂਦੀ ਕਿਤੇ ਤੈਨੂੰ ਕੋਈ ਹੋਰ ਕੰਮ ਕਰਨਾ ਹੁੰਦਾ ਜਾਂ ਨਹੀਂ ਇਹ ਕਰਦਾ ਹਾਂ ਦੰਦ ਕੱਢਦਾ दंत कढ़ आराम ज्यादा लिया के देख लो क्या करूंगा बंदा देख लो दिले के क्या ओ दब ना दब ते ते आना ही नहीं तू अपने मकसद पा लैंदा ना मत ट्रैक्टर च नहीं जोर होना है कह दे कह दे हुण ट्रैक्टर च नहीं जोर ट्रैक्टर च जोर नहीं हैगा क्या करूगा ए उंजला जिन्नी क मिट्टी लिया आया ਇਹਨੀ ਕਿ ਮਿੱਟੀ ਦੀ ਉਹ ਨਹੀਂ ਕਿ ਚੀਜ਼ ਮਿੱਟੀ ਕਿਆ ਕਰੂਗਾ ਤੂੰ ਤੈਨੂੰ ਜਾਂ ਮੈਂ ਕਹਿਣਾ ਹੁੰਦਾ ਨਹੀਂ ਜਾਂ ਮੈਂ ਤੈਨੂੰ ਕਹਿਣਾ ਹੁੰਦਾ ਵੀ ਆ ਜਾ ਵੀ ਤੈਨੂੰ ਸਿਖਾ ਦਿੰਦਾ ਜਦ ਕਾਤੇ ਜਾਂ ਤੈਨੂੰ ਧੁੱਪ ਲੱਗਦੀ ਆ ਜੇ ਹੱਥ ਵਾਲਾ ਜਿੰਦਾ ਹੁੰਦਾ ਇਹਦੇ ਨਾਲ ਵੱਧ ਜਿੰਦ ਲਿਆਉਣੀ ਸੀ ਮੈਂ ਆਪ ਤੇ ਉਹ ਤੇ ਪਿਆ ਜਲ ਆ ਬੱਟ ਲਾਉਣੀ ਹੋ ਉਹਨਾਂ ਨੇ ਹੱਲਾ ਦੇ ਆ ਜੇ ਆ ਗਿਆ ਹੁਣ ਲੈਣ ਮੈਂ ਤੈਨੂੰ ਕਹੀ ਜਾਂਦਾ ਬਿੱਲੇ ਸਿੱਖ ਲਾ ਕਦੇ ਲੋੜ ਪੈ ਜਾਂਦੀ ਕੋਈ ਕੰਮ ਦੀ ਟਰੈਕਟਰ ਸਿੱਖ ਲਾ ਪੂਰਾ ਚੱਜ ਨਾਲ ਪਤਾ ਕਿਆ ਕਰਨਾ ਹੁੰਦਾ ਦੇਖ ਤੂੰ ਉਹਨੂੰ ਪੂਰਾ ਚੱਕ ਕੇ ਰੱਖਦਾ ਤਾ ਜਦ ਤੈਨੂੰ ਦਿਖਦਾ ਨਾ ਵੀ ਉਰੇ ਤੇ ਭਾਰ ਹੋਣੀ ਹੈ ਮਿੱਟੀ ਉਹਨੂੰ ਹੌਲੀ ਹੌਲੀ ਇਸ਼ਾਰਾ ਦਿੰਦਾ ਜਾਈਜਾ ਥੋੜਾ ਥੋੜਾ ਇਸ਼ਾਰਾ ਦਿੰਦਾ ਜਾਈਜਾ ਤੈਂ ਪੂਰਾ ਚੱਕ ਲਿਆ ਉਹ ਫਿਰ ਰੇਂਜ ਟੁੱਟ ਗਈ ਉੱਥੇ ਖੜਾ ਰਹਿ ਗਿਆ ਰੇਂਜ ਵੀ ਦੇਖ ਨਾ ਉਹਨੂੰ ਰੇਂਜ ਨਹੀਂ ਟੁੱਟਣ ਦੇਣੀ ਆਪਾਂ ਨੇ ਮਾਈ ਅੰਡਰਸਟੈਂਡ ਨਾ ਅੰਡਰਸਟੈਂਡ ਨੂੰ ਨਹੀਂ ਹੋਣਾ ਮੈਂ ਸਮਝ ਗਿਆ ਉਹ ਦੱਸਿਆ ਕਿਆ ਹੋ ਗਿਆ ਉਹ ਮੈਂ ਪਿੱਛੇ ਦੀ ਭਰ ਕੇ ਜਿੱਥੇ ਤੇ ਮਰਜੀ ਭਰ ਲਾ ਮੈਂ ਉਹ ਸਿਰੇ ਪਰ ਤੇ ਭਰ ਲਿਆਉਂਗਾ ਉਹ ਦੇਖ ਲਾ ਹਾਂ 2 ਗਿੱਲਿਆਂ ਉੱਪਰ तेरे सामने आना हुण देखी भर के क्या है तेनू कहना सिख ला दूजे जिहड़ी सैटिंग करनी पैंदी ना उहदी कंप्यूटर दी उहदा हिसाब नहीं हैगा हाथ वाली लेट होवे वड़दी हाथ वाली दा चलो हैगा हिसाब थले जिहड़ी ट्रैक्टर नूं अपणी जांदी दूजे दा हिसाब है नहीं मैनूं ना मैं कदे चलाई उह मैं तां उही टाइम पास करन लग गया अज पहली वारी कोई नहीं जिदन अपने खेतों करना हो ना उदन चलाऊंगे नाले वधिया जे खराब कर दो जे वो कर दो कोई चक्कर नहीं लग्या हुण जड़ा मेरे हिसाब नाल जड़ां कढ़न लग्या बइए बना जड़ा दी ਪਲੇਟ ਗਿਰੇ ਜਾਣੀ ਤੇਰੀ ਇਹ ਕਰਾਲੀ ਚੱਲਦੇ ਆ ਫਿਰ ਕੱਲੂ ਚੱਲਦੇ ਕੱਲੂ ਪਹਿਲਾਂ ਕਰਾ ਲਿਆਉਂਦੇ ਆ ਦਿਹਾੜੀ ਦਾ ਕੰਮ ਹੈ ਉਹਨੂੰ ਮੈਂ ਨਾਲੇ ਸਦਰ ਹੀ ਪੁੱਛ ਕੇ ਆਉਂਦੇ ਆ
ਦੂਜੀ ਸਿੰਪਲ ਪੁੱਛਿਓ ਨੀ ਮੰਗਰਾੜ ਵੀ ਪਾੜ ਕੇ ਖਾਹਤਾ ਪਾੜ ਦਨੇ ਨੀ ਮੰਗਰਾੜ ਤੋਂ ਦੱਸਤਾ ਸਾਦਾ ਪਾੜ ਤੇ ਨੀ ਹੋ ਗਈ ਨਾ ਡੇਢ ਕੁਇੰਟਲ ਬਸੇ ਦਾ ਬੰਦਾ ਕੋਈ ਦੱਸੋ ਯਾਰ ਜੇ ਹੋ ਜੇ ਹੋਰ ਇਲਾਜ ਹੋਇਆ ਇਹਦਾ ਵੀ ਮੈਡੀਸਿਨ ਦੱਸੋ ਕੋਈ ਵਧੀਆ ਜੀ ਹੈ ਕੋਈ ਬਿਨਾ ਕਰਾਲੀ ਜਾਏ ਤੇ ਸਰ ਜੀ ਸਾਡਾ ਯਾਰ ਉਰੇ ਪਤਾ ਕਿਆ ਬਲੇ ਉਰੇ ਤੱਕ ਗੋਤੀ ਹੁੰਦੀ ਉਹਨਾਂ ਦੀ ਉਰੇ ਤੱਕ ਉੱਪਰ ਤੇ ਕਿਸਾ ਹੁੰਦਾ ਥੱਲੇ ਵਾਲੇ ਨਟ ਨੂੰ ਕਸੇ ਨਹੀਂ ਹੁੰਦੇ ਚਾਬੀਆਂ ਨਾਲ ਕਿਹੜੇ ਨਾਟਕਾ ਸੋਣੇ ਪੂਰੇ ਸਾਡੇ ਹੈ ਨਹੀਂ ਕੋਈ ਇੰਨੇ ਕਾਰੀ ਦਾ ਵੀ ਜਿਹੜਾ ਇੰਨਾ ਸਮਾਨ ਰੱਖ ਲਵੇ ਮੈਂ ਤਾਂ ਦੋ ਦਿਨ ਕੋਲ ਜਾਇਆ ਯਾਰ ਰੋਪੜ ਵੀ ਪੁੱਛ ਲਿਆ ਹੈ ਹੀ ਨਹੀਂ ਬਈ ਗੋਤੀ ਹੋਣੀ ਐਡੀ ਚੱਲ ਉੱਥੇ ਚੱਲੂਗੇ ਕਰਾਲੀ ਦੱਸ ਕਿਹੜਾ ਕਲਾਕਰ ਜਾ ਇੱਥੇ ਕਰਾਲੀ ਦੋ ਡਿੰਗਾ ਪਰ ਨਾਲੇ ਤੈਨੂੰ ਚੱਲ ਬਾਅਦ ਚ ਦੱਸਦਾ ਮੈਂ ਲੈ ਜੀ ਕੰਮ ਖਰਾਬ ਕਰਤਾ ਕੰਮ ਹੋਈ ਕੱਲ ਦਸ ਵਾਰੀ ਤਾਂ ਕੱਲ ਖੜਾ ਖੜਾ ਕਰ ਉੱਥੇ ਤਾਂ ਜ਼ਿਆਦਾ ਬੁਰਾ ਹਾਲ ਤਾ ਤੂੰ ਯਾਰ ਇੰਨੇ ਔਖੇ ਜੇ ਕੰਮ ਕਦੇ ਫੜਦਾ ਸੌਖੇ ਨੂੰ ਤਾਂ ਕਦੇ ਅੱਜ ਤੱਕ ਹੱਥੇ ਨਹੀਂ ਪਾਇਆ ਤੈਨੂੰ ਪਤਾ ਹੀ ਹੈ ਅੜੇ ਵੇ ਕੰਮੇ ਕੱਢੀ ਜਾਣਾ ਪਾਣੀ ਦਾ ਬਹੁਤ ਕਿੰਨੇ ਨੇ ਕਿੰਨੇ ਦੀ ਮੋਟਰ ਹੋਣੀ ਮੈਂ ਕਿਹਾ ਤਿੰਨ ਚਾਰ ਤਿੰਨ ਦੀ ਹੋਣੀ ਹੈ ਹਾਂ ਤਾਂ ਇਹ ਪੰਜ ਕਿੱਲਿਆਂ ਨੂੰ ਮੈਂ ਤਾਂ ਨਹੀਂ ਮੰਨਦਾ ਆਹ ਦੇਖ ਆਹ ਬੜਾ ਨਾਲ ਤਾਂ ਦੇਖ ਲੈ ਆਹ ਬੜੀ ਆ ਉਹ ਦੇ ਉਹਦੀ ਨਾਲ ਦੇਖ ਲੈ ਕਿਆ ਕਰੂੰਗੀ ਤਿੰਨ ਦੀ ਮੋਟਰ ਸਵਾਸੀ ਪੱਲੇ ਲਵਾ ਲੈਂਦੀ ਨਾ ਟੂਟੀ ਸਰਕਾਰੀ ਟੂਟੀ ਲਵਾ ਉਹ ਇਹ ਪੈਰੀਆਂ ਹੋਏ ਪਏ ਨਾ ਬੋਰ ਇਹ ਕਿਹੜੇ ਹੁਣ ਫੇ ਮੋਟਰ ਤਾਂ ਪਵਾ ਸਕਦੇ ਬੜੀ ਹੁਣ ਕਰੋ ਉਹੀ ਤਾਂ ਚੱਕਰ ਵੀ ਹੁਣ ਬੜੀ ਪਾਉਣੀ ਚਾਹੀਦੀ ਹੁਣ ਪਵਾ ਲੈਣ ਕਿਤੇ 5 ਕਿੱਲਿਆਂ ਨੂੰ ਮਾਰਨਾ ਉਹਦਾ ਢਿੱਡ ਕੱਟਾ ਕਰਨਾ ਵਿਚਾਰੀ ਤਾਂ ਨਾਲੇ ਹੈ ਮੈਂ ਕਹਿੰਦਾ ਇੰਨੀ ਮਿੱਟੀ ਰੇਤਾ ਹੀ ਹੈ ਨਾ ਜ਼ਿਆਦਾ ਇਹ ਫੇਰ ਕਿਆ ਕਰਦੇ ਹੁਣ 5 ਕਿੱਲਿਆਂ ਨੂੰ ਪਾਣੀ ਪੂਰਾ ਚੱਲ ਕੱਲ ਨੂੰ ਨਹੀਂ ਅੱਜ ਸ਼ਾਮ ਨੂੰ ਚੱਲਦੇ ਆ ਪੂਰੇ ਛੇਤੀ ਟਾਈਮ ਨਾਲ ਵਿਹਲਾ ਹੋ ਜਾ ਉਰੇ ਹਾਂ ਵਿਹਲਾ ਉਰੇ ਕਿੰਨੇ ਦਿਨ ਲਾਊਂਗਾ ਤੂੰ ਹੁਣ 10 ਦਿਨ ਲੱਗ ਜਾਣਗੇ ਦੋ ਇੱਕ ਦਿਨ ਲੱਗੂਗਾ ਦੋ ਚੱਲ ਰਾਤ ਨੂੰ ਫਿਰ ਮੈਂ ਆ ਗਿਆ ਸੈੱਟ ਜਾ ਵੀ ਰਾਤ ਨੂੰ ਨਾਈਟ ਰਾਤ ਨੂੰ ਕੰਮ ਚੱਲਦਾ ਰਾਤ ਨੂੰ ਦੇਖ ਉਲੂ ਰਾਤ ਨੂੰ ਉੱਡਦੇ ਹੁੰਦੇ ਆ ਚੱਲ ਪਰਾਂ ਦਾ ਆਪਾਂ ਪੱਧਰਾ ਜਿਹਾ ਕਰਿਆ ਜੀ ਤਵੀਆਂ ਮਾਰਨੀਆਂ ਸਾਰੇ ਘਰ ਅੰਕਲ ਕਹਿੰਦੇ ਵੀ ਲਿਆਉਂਦੇ ਆ ਜੇ ਠਹਿਰ ਕੇ ਤਵੀਆਂ ਪਹਿਲਾਂ ਇਹਨੂੰ ਹੁਣ ਇਹ ਵੀ ਲੱਗ ਰਿਹਾ ਵੀ ਆਪਣਾ ਕੀਲਾ ਪੱਧਰਾ ਜਿਹਾ ਕਰਤਾ ਆਪਾਂ ਨੇ ਇਹਦਾ ਵੀ ਤੱਕ ਬਣਾਉਣਾ ਇੱਕ ਉਹ ਤੱਕ ਦੋ ਕਿੱਲੇ ਆਉਣੇ ਕਰਦੇ ਹਾਂ ਫਿਰ ਇਹਨਾਂ ਦੇ ਹੁਣ ਪੱਧਰਾ ਆਪਾਂ ਚੱਲਦਾ ਕੰਮ।